तरह की वीडियो देखने के लिए हमारे जानी बेस्ट चैनल को सब्सक्राइब करें और बेल आइकन को प्रेस करें ताकि मजीद इस तरह की वीडियो की नोटिफिकेशन आपको टाइम पर मिलती रहे। बिस्मिल्लाहिर्रहमानिर्रहीम, अस्सलामुअलैकुम प्यारे दोस्तों, मेरा नाम है आतिफ शहजाद, आप देख रहे हो जानी बेस्ट चैनल। दोस्तों जी, आज की वीडियो की डेट है जी 16 मार्च 2024, दिन हफ्ते का रेगुलर बेसिस की आखिरी वीडियो। हाजी अरशद इकबाल साहब, हक बाहू डेयरी फार्म, आज माशा जी मेले सजे पे ने, बड़े बड़े कमाल दे यंग प्रिंट आए ने और सजरियां सुइयां वैना थले बच्चियां बच्चे माशाल्लाह जी बिल्कुल तैयार जानवर। आज दी वीडियो जिसने पूरी वेखनी है इंशाल्लाह तला मजा आएगा। और हाजी साहब को आज बड़े बड़े वड्डे जानवर भी खलोते ने, जिवें हर वीडियो च होंदे ने। वीडियो तुसीं एंड तक वेखनी है, डिटेलां की ने हाजी साहब को लैंदे। अस्सलाम वालेकुम। वालेकुम सलाम साहब। जानी भाई देखे ना, अल्लाह ताला ने साडा एक निजाम चलाया है, पाकिस्तानी भाइयों का एक रुझान हो गया कि फार्मिंग दे विच, डेयरी फार्मिंग जो कारोबार है माशाल्लाह अजकल बहुत अच्छा जा रहा है। और साडा भी ये हक है कि सारे भाइयों अच्छे तरीके पेश आईए, अच्छा माल है कि आइए, यंग ब्रीडा पहलना दूजना और एवरजीन गर्लैंडो के जेडियां माशाल्लाह दुध रिकॉर्ड करन 3 प्लस क्वालिटी। अपनी कोशिश है कि आज जेडी वीडियो ला रहे हैं इंशाल्लाह ताला भाई पहले नंबर तो लेके लास्ट तक चेक करन, आज पहले नंबर ते भाइयों ने पता चल जासी कि आज केडियां ब्रीडा अकबाउ डेयरी फार्म ते आई। माशाल्लाह जी वीडियो बड़ी खास होने वाली है, पहले तो एंड तक वीडियो देखनी और माशाल्लाह इस लिबास ना फर्स्ट सेकंड एक्टेशन दिखावांगे। लाइक शेयर कमेंट जरूर करो। चलते हैं बिस्मिल्लाहिर्रहमानिर्रहीम। दोस्तों जी, हाजी अरशद इकबाल साहब माशाल्लाह जी पहले ही दाना स्क्रीन दे उत्ते थोड़े सामने ते माशाल्लाह क्रॉस स्टिचिंग आ गई है चोलिस्तानी दे नाल ते खूबसूरत लिबास दे नाल, जरा चेक आउट करो जी, आई थोनू मजा आएगा क्योंकि माशाल्लाह जी अज हाजी साहब बड़े बड़े प्यारे दाने लैके आए। जरा एक लिबास की क्लास क्वालिटी फोकस करना है, ब्लीड ते ब्लड लाइन ते माशाल्लाह जेड़ा मेरा ब्राड टोर रहा है उहदे नाल जानवर तुसीं वेख सकदे हो। हर वीडियो तुहानू इह गल जरूर करने आ कि क्वालिटी ब्रीड ब्लड लाइन वेखे करो। हाई साहब पहले तो पूरी नस्ल दसो। जानी भाई गां दी ब्रीड है जर्सी ते चोलिस्तानी दा क्रॉस, जर्सी चोलिस्तानी क्रॉस, फ्रीजियन दे विच दोनों टच ने, ठीक है। जर्सी दी की क्वालिटी है कि जेड़े गां दा चेहरा है फेस क्वालिटी और ਹੈ ਵੇਖੋ ਨਾ ਕੰਨ ਮਾਸ਼ਾਅੱਲਾ ਦੋ ਜਰਸੀ ਚੋਲਿਸਤਾਨੀ, ਜਰਸੀ ਤੇ ਚੋਲਿਸਤਾਨੀ ਕਰਾਸ ਹੈ ਅਡਰ ਕੱਟ ਵਾਲਾ, ਠੀਕ ਹੈ ਠੀਕ ਹੈ ਅਡਰ ਕੱਟ ਵਾਲੇ ਮਾਸ਼ਾਅੱਲਾ ਦੇਖਣਾ ਅਡਰ ਇੰਜ ਨਹੀਂ ਕੁਆਲਿਟੀ ਪੂਰੀ ਅਡਰ ਦੁੱਧ ਵਾਲਾ ਮਾਸ਼ਾਅੱਲਾ, ਕੱਟ ਵਾਲਾ ਵੀ ਹੈ ਦੁੱਧ ਵਾਲਾ ਵੀ ਹੈ ਚੋਲਿਸਤਾਨੀ ਜਰਸੀ ਬੱਚਾ ਬੱਚਾ ਜੀ ਬੱਚਾ ਬੱਚਾ ਔਰ ਮਾਸ਼ਾਅੱਲਾ ਜੀ ਬੱਚੀ ਬੱਚੀ ਅੱਛਾ ਬੱਚੀ ਬੱਚੀ ਐਂ ਤੋਰ ਇੱਕ ਵਾਰੀ ਫੇਰ ਕੱਟ ਦੋ ਤੋਂ ਜੀ ਪਹਿਲੇ ਹੀ ਦਾਣਾ ਹਾਈ ਸਭ ਕਿੰਨਵਾਂ ਦਿਨ ਦੱਸਦੇ ਪਿਓ ਜਾਨੀ ਭਾਈ ਗਾਂ ਡਰੀਵਨ ਹੋਈ ਹੈ ਕੱਲ ਕੱਲ ਦੀ ਤਕਰੀਬਨ 11 ਵਜੇ ਦੀ, ਠੀਕ ਹੈ ਠੀਕ ਹੈ। प्यारी चीज माशाल्लाह हर साइड सोनिया फिर क्या और क्लास क्वालिटी फेस भी जान जान स्लो स्लो जान पूरी चीज वेखो जी ਤੁਸੀਂ ਮੌਕੇ ਤੇ ਬਿਸ਼ਾਕਾ ਉਹ ਚੈੱਕ ਆਊਟ ਕਰੋ ਤਸਲੀਆਂ ਨਾਲ ਚੁਆਈਆਂ ਕੋ ਲੈ ਜਾਓ। ਹਾਈ ਸਾਹਿਬ ਕਿੰਨੇ ਦੀ ਮੁਹੱਬਤਾਂ ਨਾਲ ਪਹਿਲਾ ਦਾਣਾ ਹੈ ਇਨਸ਼ਾਅੱਲਾ ਤੇ ਮੁਹੱਬਤਾਂ ਦੇ ਰੇਟ ਹੋਣ ਆ ਜੀ। ਜਾਨੀ ਭਾਈ ਕਿ ਗਾਂ ਦੀ ਕੁਆਲਿਟੀ ਵੇਖਾ ਨਾ ਜਾਂ ਗਾਂ ਦਾ ਅਡਰ ਤੇ ਗੁੱਲੇ ਵੇਖਾਂ ਕਿ ਗਾਂ ਦੀ ਬਰੀਡ ਹੈ ਮਾਸ਼ਾਅੱਲਾ ਦੁੱਧ 5 ਪਲੱਸ ਕਰਨ ਵਾਲੀ, ਠੀਕ ਹੈ। ਭਾਈਆਂ ਨੂੰ ਵੀ ਨਜ਼ਰ ਆ ਰਹੀ ਹੈ ਔਰ ਗਾਂ ਦੀ ਬਰੀਡ ਉੱਤੇ ਫੋਕਸ ਵੀ ਹੈ, ਠੀਕ ਹੈ। ਜਾਨੀ ਭਾਈ ਗਾਂ ਅਗਰ ਮਾਰਕੀਟ ਤੇ ਲਿਆਦਾ ਮੈਂ ਰੇਟ ਲਾਵਾਂ ਤਾਂ ਗਾਂ ਮੇਰੀ ਕੇ 6.5 ਲੱਖ, ਠੀਕ ਹੈ। जिस भाई ने पसंद लगी पहला जानवर है 9 बार्गेनिंग रेट 5.5 लाख दी बच्ची हां ना करनी है हां दो जी पहला दाना 5.5 लाख दा हाजी अरशद इकबाल साहब कोले हक बाउडे है पूरा फुल गुलाब है। और अगर नहीं तो फिर दसो क्वालिटी दा फोकस ना होवे हाई साहब जी मैं आदे ना मेरी ब्रीड चंगी ना होवे ओदे कोल गुल्ला पूरा ना होवे कट वाला लिबास ना होवे फिर जवाबदारी 5.5 लाख दाना नंबर 1 चलदा दोस्तों जी आज दी वीडियो दे दाना नंबर 2 की तरफ। दोस्तों जी दाना नंबर आ गया जी 2 माशाल्लाह पहली क्रॉस ही जर्सी प्लस चोलिस्तानी ए वैर जे फ्रीजियन प्लस चोलिस्तानी वेखो फ्रीजियन आने नाल गां दी हाइट बहुत बेहतर हो गई है वड्डी हो गई हाइट दी जर्सियां तुहानूं पता है
कद लो लेकिन दुध की कपैसिटी जर्सियां भी जरा कर दिया ने दसदिया ने बच्चे की रिस्क आ रही है करके जान दे स्लो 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 जान दे क्योंकि जानवर जी भी फ्रैश कविंग गां होंगी बच्चे वास्ते बड़ा ही रिस्क कर दी है। आई साहब ये थले बच्छा बच्छी बच्छा है ये भी जरा बच्छा है आई साहब ये क्रॉस च है सिम जिवें दी गां सी हक ते बंदा सी सैक्स सिमल लवाना ਹਕੀਕਤ ਵਾਲੀ ਗੱਲ ਹੈ ਕਿ ਭਾਈਆਂ ਦਾ ਵੀਡੀਓ ਵੇਖਣ ਦਿਲ ਖੁਸ਼ ਹੋ ਜਾਸੀ ਆ ਜਾ ਜੀ ਆ ਵੇਖਣ ਅਡਰ ਬਾਈ ਪੂਰੇ ਪੂਰੇ ਪ੍ਰਿੰਟਡ ਜਾਨਵਰ ਅਡਰ ਕੱਟ ਵਾਲੇ ਬੁੱਲੇ ਕਾਲੇ ਗਾਵਾਂ ਦੇ ਤੇ ਮਾਸ਼ਾਅੱਲਾ ਪੁੱਠਾ ਬਾਡੀ ਸਕੋਰ ਪੂਰੀ ਗਾਂ ਦੀ ਚੈੱਕ ਕਰਾ ਬਣਾਵਨ ਬ੍ਰੀਡ ਤੇ ਬਲੱਡ ਖੁਸ਼ ਹੋਏ ਪੂਰੀ ਬ੍ਰੀਡ ਮਾਸ਼ਾਅੱਲਾ ਠੀਕ ਹੈ ਚੈੱਕ ਕਰਦੇ ਜਾਓ ਜਾਨੀ ਬਾਈ ਦੁੱਧ ਦੇਣੀਆਂ ਬ੍ਰੀਡਾਂ ਠੀਕ ਹੈ ਗੱਲ ਕੋਈ ਸ਼ੱਕ ਨਹੀਂ ਇਹ ਅਡਰ ਜਿਹੜੇ ਨਾਲ ਹੁੰਦੇ ਨਾ ਚਮੁੱਟੇ ਬਾਡੀ ਦੇ ਨਾਲ ਲਟਕੇ ਵਡਰ ਨਾ ਹੋਵੇ ਤਾਂ ਉਹ ਦੁੱਧ ਦਿੰਦੀ ਹੈ ਯਾਨੀ ਕਿ ਗੋੜਿਆਂ ਦੇ ਉੱਤੇ ਉੱਤੇ ਬਰਾਬਰ ਹੋਣਾ ਚਾਹੀਦਾ ਇਹ ਗੱਲ ਹੈ ਕੋਈ ਗਾਂ ਦੀ ਕੁਆਲਿਟੀ ਹੁੰਦੀ ਜਿੱਦਾਂ ਅਡਰ ਹੁੰਦੇ ਹੀ ਬਹੁਤ ਬੜਾ ਹਾਜ਼ਰ ਮੌਕੇ ਤੇ ਕੀ ਇਹਦੇ ਕੋਲ ਚੁਆਈ ਹੈ ਜਾਨੀ ਬਾਈ ਹਾਜ਼ਰ ਮੌਕੇ ਤੇ ਨਾ ਇਸ ਟਾਈਮ ਜਿਹੜਾ ਗਾਂ ਦੇ ਕੋਲ ਬੋਲਾ ਬੋਲਾ ਹੈ ਨਾ ਉਹਦੀ ਚੁਆਈ ਤੇ ਕੇ ਬਣਾਉਣੀ ਹੈ 20 ਤੋਂ 22 ਲੀਟਰ ਹਾਜ਼ਰ ਹਾਜ਼ਰ ਮੌਕੇ ਤੇ ਗਾਂ ਦਾ ਜਿਹੜਾ ਰਿਕਾਰਡ ਹੈ ਉਹ ਇਨਸ਼ਾਅੱਲਾ ਤਾਲਾ ਅੱਲਾ ਦੇ ਹੁਕਮ ਨਾਲ ਮੈਨੂੰ ਉਮੀਦ ਹੈ ਕਿ 2.5 ਲੀਟਰ ਗਾਂ ਕਰ ਕਿੰਨੇ ਦੀ 5 ਪਲੱਸ ਪਿਆਰ ਦੀ ਗੱਲ ਕਰ ਪਿਆਰ ਦੀ ਗੱਲ ਹਾਂ ਨਾ ਜਾਨੀ ਬਾਈ ਮੁਕਸਰ ਦੇ ਰੇਟ ਨੇ ਗਾਂ ਮੇਰੀ ਹੈ 6.5 ਲੱਖ ਦੀ ਜਿਸ ਬਾਰੇ ਬਾਈ ਨੂੰ ਪਸੰਦ ਆ ਗਏ ਪਿਆਰ ਨਾਲ ਨੋਰ ਯੈਸ 575 ਦੀ ਗਾਂ ਦੇ ਦੇ 575 ਜ਼ਿਆਦਾ ਦੀ ਵਾਕਈ ਅੱਜ ਜਿਹੜੇ ਗੱਲ ਕੀਤੀ ਨਾ ਕਿ ਮੈਂ ਰੇਟ ਲਾ ਕੇ ਦੱਸਾਂਗਾ ਤਾਂ ਬਰਾਵਾਂ ਨੂੰ ਸ਼ਾਇਦ ਵੀ ਪਸੰਦ ਆਏਗੀ ਦਾਣਾ ਨੰਬਰ 2 ਹੈ ਡਿਮਾਂਡ ਹੈ 575,000 ਰੁਪਏ ਤੇ ਇਨਸ਼ਾਅੱਲਾ ਤਾਲਾ ਜੇ ਸੇਵਾ ਖਿਦਮਤ ਕਰ ਲਈ ਉਹਨੇ ਚੰਗਾ ਮੇਵਾ ਲੈ ਜਾਣਾ ਕਿਉਂਕਿ ਇਹ ਚੀਜ਼ ਇੰਜ ਦੀ ਹੈ ਜਿਤਨੀ ਸੇਵਾ ਕਰੋਗੇ ਮਾਸ਼ਾਅੱਲਾ ਜੀ ਉਤਨੇ ਇਹਦੇ ਕੋਲੋਂ ਚੰਗੀ ਤੋਂ ਚੰਗੇ ਮਾਸ਼ਾਅੱਲਾ ਜੀ ਤੁਸੀਂ ਦੁੱਧ ਲੈ ਸਕਦੇ ਹੋ ਕਿਉਂਕਿ ਕੱਦ ਬੜਾ ਉਮਰ ਚੰਗੀ ਪ੍ਰਿੰਟ ਚੰਗਾ ਤੇ ਬੁੱਧੀ ਚੰਗੀ ਜੀ ਗੱਲ ਹੈ ਜੀ ਜੀ ਦੋ ਗੱਲ ਅਗਰ ਇਹਨਾਂ ਗਾਵਾਂ ਦਾ ਰੇਟ ਨਾ ਹਕੀਕਤ ਵਾਲੀ ਗੱਲ ਹੈ ਕਿ ਭਾਈਆਂ ਨੇ ਬਰੀਡ ਵੇਖ ਕੇ ਫੋਕਸ ਹੋਇਆ ਬਰੀਡ ਦੇ ਉੱਤੇ ਤੇ ਭਾਈ ਕਮੈਂਟ ਚ ਮਾਸ਼ਾਅੱਲਾ ਦੇ ਮਾਸ਼ਾਅੱਲਾ ਜ਼ਰੂਰ ਲਿਖੋ ਦੋਸਤੋ ਚਲਤੇ ਅੱਜ ਕੋਈ ਦਾਣਾ ਨੰਬਰ 3 ਕੀ ਲੋ ਜੀ ਦੋਸਤੋ ਇੱਕ ਹਾਜੀ ਸਾਹਿਬ ਕੋਲ ਹੁਣੇ ਹੁਣੇ ਬਿਲਕੁਲ ਫਰੈਸ਼ ਕਾਵਿੰਗ ਸਜਰੀ ਸੂਈ ਵੈੜ ਹੈ ਥੋੜੀ ਜੀ ਵੈੜ ਸਾਫ ਸਫਾਈ ਕਰਾਈਏ ਪਰ ਜਿਹੜਾ ਇਹਨੇ ਹੀਰਾ ਦਿੱਤਾ ਨਾ ਲੋਕ ਯਾਦ ਰੱਖਣਗੇ ਕਿ ਕੀ ਚੀਜ਼ ਹੈ ਚੈੱਕ ਕਰੋ ਸਿਮਨ ਲਵਾਣ ਦੇ ਭਰਾ ਨੂੰ ਸਲੂਟ ਸਲਾਮ ਹੈ ਹੁਣੇ ਹੁਣੇ ਬਿਲਕੁਲ ਆ ਵੇਖੋ ਨਾ ਅਜੇ ਤੱਕ ਗਾਂ ਨੇ ਪੂਰੇ ਬੱਚੇ ਨੂੰ ਸਿਰਫ ਅਸੀਂ ਕੀ ਕੀਤਾ ਥੋੜਾ ਜਿਹਾ ਮੈਂ ਸਾਫ ਸਫਾਈ ਕਰਾਈਏ ਕਿਉਂਕਿ ਅਡਰ ਜਿਹੜਾ ਨਾ ਉਹ ਤੁਹਾਨੂੰ ਥੋੜਾ ਸ਼ੌਕ ਜ਼ਰੂਰ ਕਰਾ ਲਿਆ ਵੇਖੋ ਕਿ ਬਿਲਕੁਲ ਫਰੈਸ਼ ਸਜਦੀ ਉਹ ਤੁਹਾਡੇ ਸਾਹਮਣੇ ਹੈ ਹਾਈ ਸਾਹਿਬ ਹੁਣੇ ਹੁਣੇ ਡਿਲੀਵਰ ਹੋਈ ਹੈ ਜਾਨੀ ਬਾਈ ਬੜੀਆਂ ਬਰੀਕੀਆਂ ਵਾਲੀ ਬੜੀ ਕੁਆਲਿਟੀ ਵਾਲੀ ਗਾਂ ਮਾਸ਼ਾਅੱਲਾ ਫ੍ਰੀਜ਼ਨ ਹੈ ਫ੍ਰੀਜ਼ਨ ਇਹਨਾਂ ਦੇ ਵਿੱਚ ਥੋੜਾ ਜਿਹਾ ਹਲਕਾ ਜਿਹਾ ਟੱਚ ਵੀ ਹੈ ਨਾ ਕ੍ਰਾਸ ਬਰੀਡ ਹੈ ਇੱਕ ਵਾਰੀ ਵੇਖੋ ਮਾਸ਼ਾਅੱਲਾ ਮਾਸ਼ਾਅੱਲਾ ਵੇਖੋ ਐਸਾ ਵੱਛੀ ਬੜੀ ਕਮਾਲ ਦੀ ਜਾਇਸ ਹੈ ਫਿਰ ਕ੍ਰਾਸ ਵਿੱਚ ਗਾਂ ਗੁੱਲੇ ਸੋਹਣੇ ਮਾਸ਼ਾਅੱਲਾ ਇਹ ਬਰੀਡ ਹੋਣੀਆਂ 2-3 ਕਿਲੋ ਕਰਨ ਵਾਲੀਆਂ ਮਾਸ਼ਾਅੱਲਾ ਐ ਆਈ ਸਾਹਿਬ ਸਜਰੀ ਆ ਵੇਖੋ ਨਾ ਸਾਡੇ ਮੂੰਹ ਦੇ ਕਹਿਣ ਨਾਲ ਦੁੱਧ ਨਹੀਂ ਗਾਵਾਂ ਦੇਣੀਆਂ ਹਾਂਜੀ ਗਾਵਾਂ ਜਾਨੀ ਬਾਈ ਦੁੱਧ ਦੇਣੀਆਂ ਬਰੀਡ ਤੇ ਫੋਕਸ ਹੁੰਦਾ ਹੈ ਮਾਸ਼ਾਅੱਲਾ ਉਮਰ ਤੇ ਬਰੀਡ ਤੇ ਮੇਰੀ ਭਰਾਵਾਂ ਨਾਲ ਗੁਜ਼ਾਰਿਸ਼ ਹੈ ਕਿ ਮੇਰੇ ਫਾਰਮ ਤੋਂ ਜਿਹੜਾ ਭਾਈ ਵੀ ਮਾਲ ਲੈਣਾ ਚਾਹੁੰਦਾ ਜਿਹਦੀ ਖੁਸ਼ੀ ਹੁੰਦੀ ਹੈ ਚੰਗਾ ਪਾਕਿਸਤਾਨ ਦੇ ਵਿੱਚ ਜਿਹੜਾ ਵੀ ਭਾਈ ਹੈ ਨਾ ਉਹ ਦਹਾਕ ਕੇ ਮੌਕੇ ਤੇ ਆਵੇ ਆ ਗੱਲ ਜਿਹੜਾ ਭਾਈ ਆਨਲਾਈਨ ਲੈਂਦਾ ਜਿਹੜਾ ਯੂਰਪ ਕੰਟਰੀ ਜਾਂ ਅਰਬ ਕੰਟਰੀ ਬੈਠਾ ਇਨਸ਼ਾਅੱਲਾ ਤਾਲਾ ਉਹਦੇ ਫਾਰਮ ਦੇ ਵਿੱਚ ਵੀ ਜਿਹੜੀ ਵੀ ਗਾਂ ਗਈ ਉਹ ਗਰੰਟੀ ਨਾਲ ਜਾਏਗੀ ਇਤਬਾਰ ਕਰੇ ਇਨਸ਼ਾਅੱਲਾ ਅੱਛੀ ਚੀਜ਼ ਮਿਲੇਗੀ ਕਿੰਨੇ ਦੇ ਮਾਸ਼ਾਅੱਲਾ ਜਾਨੀ ਭਾਈ ਗਾਂ ਮੇਰੀ ਕੇ 7.5 ਲੱਖ ਦੀ ਜਿਸ ਭਾਈ ਨੂੰ ਪਸੰਦ ਲੱਗੇ ਨਾ ਨੋਰ ਯੈਸ 6.5 ਲੱਖ ਦੀ ਗਾਂ ਫੈਨ ਲੈਣੇ ਦੇਣੇ ਵਾਲੀ ਦੋ ਦੋ ਜੀ ਥੱਲੇ ਸੈਕਸੀ ਬੰਦੀ ਵੱਛੀ ਜੇ 6.5 ਲੱਖ ਡਿਮਾਂਡ ਵੱਛੀ ਕੋਲ ਹੁਣੇ ਨਾਲ ਹੱਡ ਕਾਟ ਵੇਖੋ ਨਾ ਬਹੁਤ ਹੀ ਪਿਆਰੇ ਹੱਡ ਕਾਟ ਦੀ ਵੱਛੀ ਇਹ ਹੁੰਦੀਆਂ ਜੇ ਮਸ਼ਰੇ ਚੀਜ਼ਾਂ ਔਰ ਇਹ ਸੁਣੋ ਨਾ ਵੱਛੀ ਦਾ ਇਸ ਟਾਈਮ ਜਿਹੜਾ ਨਾ ਵਜ਼ਨ ਹੈ ਹਕੀਕਤ ਵਾਲੀ ਗੱਲ ਹੈ ਮੈਕਸਿਮਮ ਲੱਗ ਰਿਹਾ ਕਿ ਵੱਛੀ ਦਾ ਵਜ਼ਨ ਜਿਹੜਾ ਨਾ ਉਹ ਇਸ ਟਾਈਮ 55 ਕਿਲੋ ਹੈ ਚਲੋ ਆਈ ਸਾਹਿਬ ਇਹ ਦੇ ਨਹੀਂ ਨਹੀਂ ਇੱਕ ਮਿੰਟ ਬਰੀਡ ਇਤਨੀ ਅੱਛੀ ਹੈ ਠੀਕ ਯਾਨੀ ਇਹ ਮਾਨ ਦੀ ਤੇ ਮਾਨ ਤੇ ਹੋ 40 ਪਲੱਸ ਇਸ ਟਾਈਮ ਦੋ ਦੋ ਜੀ ਚਲਤੇ ਅੱਜ ਕਿਉਂਕਿ ਮਸ਼ਾਅੱਲਾ ਜੀ ਅਗਲੇ ਖੂਬਸੂਰਤ ਗਾਂ ਦੀ ਬਰੀਡ ਹੈ ਨਾ ਉਹ ਨਜ਼ਰ ਆ ਰਹੀ ਹੈ ਬ੍ਰਾਹਮਣ ਗਾਂ 3 ਕਿਲੋ ਵਾਲੀ ਹੈ ਦੋਸਤੋ ਚਲਤੇ ਅਗਲੇ ਬੜੇ ਮਸ਼ਾਅੱਲਾ ਜੀ ਜਾਨਵਰ ਦੀ ਉਹ ਚੈੱਕ ਕਰੋ ਜੀ ਅੱਜ ਦੀ ਵੀਡੀਓ ਦੀ ਮਸ਼ਾਅੱਲਾ ਜੀ ਅਗਲੀ ਬਰੀਡ ਸਕਰੀਨ ਦੇ ਉੱਤੇ ਬਹੁਤ ਹੀ ਬਰੀਕ ਜਾਨਵਰ ਹਾਈ ਸਾਹਿਬ ਕੋਲ ਮਸ਼ਾਅੱਲਾ ਤੁਹਾਨੂੰ ਪੂਰੇ ਪਾਕਿਸਤਾਨ ਚ ਕਾਰਗੋ ਦੀ ਸਹੂਲਤ ਵੀ ਦਸਤੀਆਬ ਹੈ ਜਾਨਵਰ ਭਰਾ ਜਿਹੜੇ ਖੜਦੇ ਨੇ ਮਸ਼ਾਅੱਲਾ ਵੇਖੋ ਲੋਡਿੰਗ ਹੋ ਕੇ ਜਾ ਵੀ ਰਹੀਆਂ ਨੇ ਗਾਵਾਂ ਤੇ ਤੁਸੀਂ ਵੀ ਮੌਕੇ ਤੇ ਆਓ ਜੀ ਚੈੱਕ ਕਰੋ ਅੱਛੀਆਂ ਚੀਜ਼ਾਂ ਇੱਥੋਂ ਸਿਲੈਕਟ ਕਰੋ ਤੇ ਲੈ ਕੇ ਜਾਓ ਹਾਜੀ ਅਰਸ਼ ਸਾਹਿਬ ਇਹ ਬਰੀਕ ਜਾਨਵਰ ਹੀ ਜਾਨੀ ਭਾਈ ਇਨਸ਼ਾਅੱਲਾ ਤਾਲਾ ਵੀਡੀਓ ਵਿੱਚ ਕੁਆਲਿਟੀ ਤੇ ਇੱਕ ਦੂਜੇ ਤੋਂ ਵੱਧ ਕੇ ਅੱਛਾ ਜੀ ਲੇਕਿਨ ਜਿਹੜੀ ਇਸ ਵੇੜ ਦੀ ਬਰੀਕੀ ਹੈ ਨਾ ਇੱਕ ਮਿੰਟ ਮੇਰੇ ਬੱਚੇ ਉਹ ਭਾਈਆਂ ਨੇ ਵੇਖਣੀ ਹੈ ਪੂਰੀ ਸ਼ੌਕ ਨਾਲ ਖਿਲਾਰੀ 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 ਇੱਕ ਮਿੰਟ ਮੇਰੇ ਬੱਚੇ ਉੱਥੇ ਲੈ ਚਲਿਓ ਉੱਥੇ ਖਲੋਂਦੀ ਹੈ ਸਕੂਨ ਨਾਲ ਇੱਕ ਟੋਰ ਕੇ ਵਿਖਾ ਲੈ ਜਾਨਵਰ ਨੂੰ ਐਡਜਸਟ ਕਰਨ ਦਿੱਤਾ ਕਰ ਆਪਣੇ ਨਾਲ ਜਾਨੀ ਭਾਈ ਤੂੰ ਨਾ ਪੂਰੀ ਬਰੀਡ ਦਿਖਾਣੀ ਇੱਕ ਵਾਰੀ ਤੁਸੀਂ ਵਿਖਾਓ ਜੀ ਮਾਸ਼ਾਅੱਲਾ ਜੀ ਖਿਲਾਰਨਾ ਇੱਥੇ ਕਾਕੇ ਮੈਂ ਇੱਕ ਵਾਰੀ ਪੂਰਾ ਆਰਡਰ ਵਿਖਾਣਾ ਹਾਜੀ ਸਾਹਿਬ ਆਦਨ ਜੀ ਗਾਂ ਬਰੀਕੀਆਂ ਜਿਹੜੀਆਂ ਦੇਖੋ ਲੈਣ ਉਹ ਪੂਰੀਆਂ ਵਿਖਾਉਣੀਆਂ ਪੂੰਛ ਚੈੱਕ ਕਰੋ ਕਿੰਨੀ ਬਰੀਕ ਹੈ ਫਿਰ ਆਰਡਰ ਆਇਆ ਤੁਹਾਡੇ ਸਾਹਮਣੇ ਜੀ ਜਾਨੀ ਭਾਈ ਬੜਾ ਪਾਕ ਦੀ ਜ਼ਿੰਦਗੀ ਕਰੇ ਨਾ ਨਹੀਂ ਬਿਲਕੁਲ ਰੱਬ ਠੀਕ ਹੈ ਯਕੀਨ ਕਰ ਕਿ ਜਦੋਂ ਮੇਰੀ ਗਾਂ ਤਿਆਰ ਹੋਈ ਨਾ ਤੇ ਉਹ ਕੀ ਕਹਿੰਦੇ ਨੇ ਕਿ ਮਨ ਦਾ ਡਰ ਲਾ ਕੇ ਗਾ ਬੱਚਾ ਡੇ ਸੋਣੀ ਸੋਣੀ ਵੈੜੀ ਵੈੜੀ ਸੋਣੀ ਔਰ ਐ ਥੱਲੇ ਚੈੱਕ ਕਰੋ ਔਰ ਜਰਾ ਵੇਖੇ ਨਾ ਪੂਰੇ ਗੁੱਲੇ ਹਕੀਕਤ ਤੇ ਗਾਂ ਦਾ ਜਿਸਮ ਇੰਜ ਹੈ ਨਾ ਜਿਵੇਂ ਟਿਸ਼ੂ ਪੇਪਰ
ਇਹ ਨਹੀਂ ਚਿਹਰੇ ਤੋਂ ਲੈ ਕੇ ਨਾ ਤੇ ਪੁੱਠੇ ਤੱਕ ਪੂਰੀ ਗਾਂ ਦੀ ਚਮਕ ਸ਼ਾਈਨਿੰਗ ਹੈ ਬਹੁਤ ਹੀ ਕੁਆਲਿਟੀ ਵਾਲੀ ਗਾਂ ਜਾਨੀ ਬਾਈ ਇਹ ਕਿਸੇ ਮੇਰੇ ਭਰਾ ਮੁਕਦਰਾ ਨੇ ਲੈਣੀ ਹੈ ਦੁੱਧ ਦੀ ਨਸੀਬਾਂ ਵਾਲੇ ਭਰਾਵਾਂ ਲਈ ਅਗਰ ਇਹ ਵੈੜ ਦੀ ਦੁੱਧ ਭਰਾਵਾਂ ਕੋਲ ਜਾ ਕੇ 30 to 32 ਲੀਟਰ ਦੀ ਕੈਪੈਸਿਟੀ ਨਾ ਕਰੇ ਨਾ ਤੇ ਫਿਰ ਮੈਂ ਵੀ ਯਾਦ ਆਈ ਸਾ ਪਿਛਲੀ ਵੀਡੀਓ ਚ ਕਹੀ ਜੀ ਬਰੀਕ ਵੈੜ ਚ ਮਹਿਮਾਨ ਖਲੋਤੇ ਸਨ ਉਹਨਾਂ ਵੀਡੀਓ ਚਲਾਣ ਨੇ ਦਿੱਤੀ ਲੈ ਗਏ ਸੀ ਬਿਲਕੁਲ ਲੈ ਗਏ ਇਹ ਜਿਹੜੀਆਂ ਚੀਜ਼ਾਂ ਦੋਸਤੋ ਜੀ ਜਿਹੜੇ ਭਰਾ ਵੇਖਦੇ ਕਿਉਂਕਿ ਇਹ ਨੇ ਨਾਇਆਬ ਤੋਹਫੇ ਤੇ ਨਾਇਆਬ ਚੀਜ਼ਾਂ ਜਿਹੜੀਆਂ ਨੇ ਉਹ ਲੋਕ ਬੈਠੇ ਨੇ ਮਾਸ਼ਾਅੱਲਾ ਸ਼ੌਕੀਨ ਹਜ਼ਰਾਤ ਦੇਰ ਨਹੀਂ ਲਾਂਦੇ ਨਹੀਂ ਭਾਈ ਅਸਾਂ ਨੇ ਝੂਠ ਬੋਲਣਾ ਦੇਖੋ ਨਾ ਰਮਜ਼ਾਨ ਦਾ ਮਹੀਨਾ ਹੈ ਅੱਲਾਹ ਪਾਕ ਸਾਰਿਆਂ ਭਾਈਆਂ ਨੇ ਸੱਚ ਸੱਚੇ ਦਿਲ ਨਾਲ ਕਾਰੋਬਾਰ ਕਰਨ ਦੀ ਤੋਫੀਕ ਦੇਵੇ ਆਮੀਨ ਸਾਡੀ ਹਰ ਵਾਸਤੇ ਦੁਆ ਹੈ ਆਮੀਨ ਠੀਕ ਹੈ ਲੇਕਿਨ ਨਾ ਹਕੀਕਤ ਵਾਲੀ ਗੱਲ ਹੈ ਜਿਹੜੀ ਗੱਲ ਮਾਲਕਾਂ ਕੀਤੀ ਹੈ ਨਾ ਮਾਲਕਾਂ ਗੱਲ ਕੀਤੀ ਹੈ ਕਿ ਪਹਿਲੇ ਸੂਬੇ ਦਾ ਰਿਕਾਰਡ ਵੈੜ ਦਾ 27 to 28 ਲੀਟਰ ਰਿਹਾ ਮਾਸ਼ਾਅੱਲਾ ਉਹਨੇ ਆਈ ਸਾਹਿਬ ਉਹ ਸ਼ਾਇ ਦਸਤੀ ਪਈ ਹੈ ਕੁਆਲਿਟੀ ਵੀ ਪੁੱਠੇ ਠਾਕ ਔਰ ਗਾਂ ਦੀ ਜਿਹੜੀ ਕੁਆਲਿਟੀ ਹੈ ਜਿਹੜੀ ਕੈਪੈਸਿਟੀ ਹੈ ਜੀ ਜੀ ਠੀਕ ਹੈ ਉਹ ਨਜ਼ਰ ਹੁਣ ਵੀ ਆ ਰਹੀ ਹੈ ਗਾਂ ਦੁੱਧ ਕਰ ਸਕੇ 30 to 32 ਲੀਟਰ 30 to 32 ਲੀਟਰ 32 ਲੀਟਰ ਗੱਲ ਕਰੋ ਪਿਆਰ ਦੀ ਆਈ ਸਰ ਜਾਨੀ ਬਾਈ ਐਵੇਂ ਜੀਆਂ ਬੱਚੀਆਂ ਦਾ ਰੇਟ ਪੈ ਲੱਗਦਾ ਹੈ 7 ਲੱਖ ਰੁਪਇਆ 6 ਲੱਖ 75 ਹਜ਼ਾਰ ਰੁਪਇਆ ਮਾਰਕੀਟ ਦੇ ਵਿੱਚ ਠੀਕ ਹੈ ਔਰ ਅਸੀਂ ਆ ਵੇਚਦੇ ਵੀ ਪਏ ਨਹੀਂ ਮਾਰਕੀਟ ਸਾਡੇ ਸਾਰਿਆਂ ਭਰਾਵਾਂ ਦੀ ਮਾਰਕੀਟ ਦੇਖੀ ਹੈ ਨਾ ਇਹਦੀ ਗੱਲ ਹਰ ਫਾਰਮਰ ਭਾਈ ਕਹਿੰਦਾ ਕਿ ਮੇਰਾ ਰੇਟ ਅੱਛਾ ਲੱਗੇ ਮੇਰਾ ਜਾਨਵਰ ਅੱਛਾ ਹੋਵੇ ਠੀਕ ਹੈ ਕਿੰਨੇ ਦੀ ਆ ਜੀ ਯੈਸ ਨੋ ਕਾਰਾ ਜੀ ਯੈਸ ਨੋ ਫਾਈਨਲ ਇੱਕੋ ਗੱਲ ਇੱਕੋ 6 ਲੱਖ ਦੀ ਬੱਚੀ ਦੇ ਲੈਣੇ ਦੇਣੇ ਵਾਲੀ ਗੱਲ ਦੋਤੋ ਜੀ 6 ਲੱਖ ਤੇ 50 ਹਜ਼ਾਰ ਦੀ ਕਿਸੇ ਦੋਸਤ ਭਰਾ ਨੂੰ ਆ ਜਾਵੇ ਪਸੰਦ ਦਾਣਾ ਨੰਬਰ ਹੈ ਮਾਸ਼ਾਅੱਲਾ ਜੀ 4 ਪਹਿਲੀ ਗੱਬੜ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਚਲਤੇ ਅਗਲੇ ਖੂਬਸੂਰਤ ਹੀ ਰਹੇਗੇ ਦੋਸਤੋ ਚੈੱਕ ਕਰੋ ਅੱਜ ਦੀ ਵੀਡੀਓ ਦੀ ਮਾਸ਼ਾਅੱਲਾ ਜੀ ਇੱਕ ਹੋਰ ਨਾਮੀ ਗ੍ਰਾਮੀ ਚੀਜ਼ ਮਾਸ਼ਾਅੱਲਾ ਯੰਗ ਬਲੱਡ ਤੇ ਫੋਕਸ ਹੋਵੇ ਅਜੇ ਸਿੱਧ ਕੋਲ ਯਾਰ ਹਰ ਟਾਈਮ 24 ਘੰਟੇ ਜਾਨਵਰ ਦੇ ਸਿਆਬ ਨੇ ਤੇ ਫਿਰ ਅਗਰ ਇੰਜ ਦੀਆਂ ਬੱਚੀਆਂ ਹੋਣ ਜੀ ਜੀ ਜਾਨੇ ਭਾਈ ਬੱਚੀ ਖਲੋਤੀ ਹੈ ਸਭ ਸ਼ੌਕ ਕਰਾਉਣਾ ਭਰਾਵਾਂ ਦਾ ਸਾਡਾ ਕੰਮ ਹੈ ਸ਼ੌਕ ਕਰਾਉਣਾ ਕੱਦ ਵੇਖੋ ਭਾਈਆਂ ਦਾ ਕੰਮ ਹੈ ਸਾਡਾ ਦਾ ਕਾਰੋਬਾਰ ਕਰਨਾ ਜ਼ਿੰਦਾਬਾਦ ਅਸੀਂ ਮਾਸ਼ਾਅੱਲਾ ਉਹਨਾਂ ਭਾਈਆਂ ਦਾ ਬੜੇ ਸ਼ੁਕਰਗੁਜ਼ਾਰ ਆ ਕਿ ਜਿਹੜੇ ਸਾਡੇ ਨਾਲ ਰੈਗੂਲਰ ਕਾਰੋਬਾਰ ਕਰ ਰਹੇ ਹਕੀਕਤ ਵਾਲੀ ਗੱਲ ਹੈ ਜਾਨੀ ਭਾਈ ਵੇਖੋ ਨਾ ਕਿ ਅਸੀਂ ਮਾੜਾ ਜਨਵਰ ਲੈ ਕੇ ਆਈਏ ਨਾ ਸਸਤਾ ਲੈ ਕੇ ਆਈਏ ਉਹਨਾਂ ਵਿੱਚ ਭਾਈਆਂ ਦਾ ਨੁਕਸਾਨ ਹੈ ਐਂਜੀ ਗੱਲ ਹੈ ਕੋਈ ਸ਼ੱਕ ਨਹੀਂ ਅੱਜ ਕੱਲ ਜਿਹੜੀ ਪਾਕਿਸਤਾਨ ਦੇ ਹਾਲਾਤ ਨਾਲ ਜਿਹੜੀ ਪਾਕਿਸਤਾਨ ਦੀ ਮਹਿੰਗਾਈ ਜਾ ਰਹੀ ਹੈ ਨਾ ਜਾਨੀ ਭਾਈ ਕਮ ਸੋ ਕਮ ਹੀ ਗਾਂ ਦੀ ਕੈਪੈਸਿਟੀ 5 ਲੀਟਰ ਹੋਵੇ ਤਾਂ ਉਸ ਭਾਈ ਦੇ ਫਾਰਮ ਦਾ ਖਰਚਾ ਪੂਰਾ ਹੁੰਦਾ ਸਵਾਬ ਚੱਲਦਾ ਤਾਂ ਸਵਾਬ ਤਾਂ ਚੱਲਦਾ ਉਹਨੂੰ ਪ੍ਰੋਫਿਟ ਆਂਦੀ ਹੈ ਜਿੱਦੀ ਮੈਕਸਿਮਮ ਕੈਪੈਸਿਟੀ 5 ਕਿਲੋ ਸ਼ੁਰੂ ਹੋਵੇ ਫੀ ਜਾਨਵਰ ਦੀ ਐਂ ਕਾਦੇ ਐ ਹੀ ਫਿਰ ਹੁੰਦੀਆਂ ਨੇ ਪਹਿਲਣਾ ਜਿਹੜੀਆਂ ਦੋ ਦੰਡੀਆਂ ਨੇ ਫਸਟ ਅਮਰ ਦਾ 30 to 32 ਲੀਟਰ ਫਸਟ ਅਮਰ ਦਾ 30 to 32 ਲੀਟਰ ਗੱਲ ਹੋਈ ਨਾ ਮਾਸ਼ਾਅੱਲਾ ਚੈੱਕ ਆਊਟ ਕਰੋ ਇਹ ਮੂੰਹ ਚ ਚੋਗੀ ਹੁਣ ਹੋ ਰਹੀ ਹੈ ਇੱਕ ਵਾਰ ਜਾਣੀ ਵੇਖੋ ਵੈਰ ਦਾ ਟੋਰਾ ਵੇਖੋ ਇੱਕ ਵਾਰ ਆਰਡਰ ਦੀ ਕਲਾਸ ਵੇਖੋ ਇਹ ਇੱਥੇ ਇੱਕ ਵਾਰ ਚੈੱਕ ਕਰੋ ਮੈਂ ਇਹ ਚੀਜ਼ ਤੇ ਫੋਕਸ ਕਰੋ ਇਹਨੂੰ ਕਹਿੰਦਾ ਜੇ ਸੋਹਣਾ ਲਿਬਾਸ ਤੇ ਫਿਰ ਮਾਸ਼ਾਅੱਲਾ ਜੀ ਕੱਦ ਅੱਲਾ ਪਾਕ ਕੋਲੋਂ ਮੰਗ ਮੰਗ ਕੇ ਲਿਆ ਐਂ ਐਂ ਸੋਹਣੇ ਐ ਹੁੰਦੇ ਜੇ ਵੇਟ ਇਹਦੀਆਂ ਇੱਟਾਂ ਲੋਕਾਂ ਨੇ ਇੱਕ ਦੋ ਇੱਟਾਂ ਮਿਸ ਕਰਵਾਈਆਂ ਨੇ ਵੱਛੀ ਕੋਲ ਚੰਗਾ ਕੱਦ ਬਣਿਆ ਐ ਵੇਖਣਾ ਉਹ ਆਈ ਸਾਬੇ ਤੇ ਹੁਣ ਅੱਲਾ ਪਾਕ ਇਦਿ ਕਰੇ ਜ਼ਿੰਦਗੀ ਬ੍ਰਾਹਮਣ ਨੇ ਕਰੀ ਹਾਈਟ ਵਿਖਾਈ ਬੱਚੇ ਦੀ ਪੂਰੀ ਚੈੱਕ ਕਰੋ ਕੈਮਰਾ ਦੂਰ ਕਰਕੇ ਹਾਈਟ ਵਿਖਾ ਆਈ ਸਾਬਾ ਦੇ ਜੀ ਪੂਰੀ ਗਾਂ ਵੇ ਇਹ ਆ ਲੋ ਠੀਕ ਹੈ ਨਾਲ ਹੋ ਆਈ ਸਾ ਬਾਹਰਲੀ ਸਾਈਡ ਆਓ ਇਹ ਆ ਲੋ ਜੀ ਇਹ ਹੁਣ ਆਈ ਵੇਖੋ ਇਸ ਵਾਰ ਜਾਨੀ ਭਾਈ ਕਹਿੰਦਾ ਕਿ ਮੇਰੀ ਜਦੋਂ ਫਾਰਮ ਦੀ ਵੀਡੀਓ ਲੱਗੇ ਨਾ ਆਈ ਸਾ ਤੁਹਾਡੀ ਨਹੀਂ ਦੂਰ ਹੋਵੇ ਜਦੋਂ ਭਾਈ ਆ ਕੇ ਮੇਰੀ ਵੀਡੀਓ ਤੇ ਮਾਲ ਜਾਨਵਰ ਮੌਕੇ ਤੇ ਵੇਖਦੇ ਨਾ ਤਾਂ ਭਾਈ ਕਹਿੰਦੇ ਨੇ ਕਿ ਵੀਡੀਓ ਵਿੱਚ ਗਾਂ ਛੋਟੀ ਹੈ ਤੇ ਮੌਕੇ ਤੇ ਬੜੀ ਹੈ ਅੱਛਾ ਤੇ ਸਾਡਾ ਦਿਲ ਖੁਸ਼ ਹੋ ਜਾਂਦਾ ਹੈ ਇਹ ਗੱਲ ਹੈ ਇਹ ਕਰ ਚੱਲਣ ਨੂੰ ਮੈਂ ਬਹੁਤ ਜ਼ਿਆਦਾ ਨਾ ਇਸ ਤੇਰੇ ਚੈਨਲ ਤੇ ਮੈਂ ਖੁਸ਼ ਹਾਂ ਕਿ ਜਿਹੜਾ ਤੂੰ ਕੈਮਰਾ ਦੂਰ ਰੱਖ ਕੇ ਵੀਡੀਓ ਬਣਾਉਣਾ ਔਰ ਭਾਈ ਜਦੋਂ ਆ ਕੇ ਮੌਕੇ ਤੇ ਵੇਖ ਕੇ ਖੁਸ਼ੀ ਮਹਿਸੂਸ ਕਰਦੇ ਨਾ ਸਾਡਾ ਦਿਲ ਖੁਸ਼ ਹੋ ਜਾਂਦਾ ਹੈ ਆਈ ਸਾਹਿਬ ਹੁਣ ਤੁਸੀਂ ਨਾਲ ਖਲੋਤੇ ਹੋ ਗਾਂ ਖਲੋਤੇ ਹੋ ਸਾਡਾ ਆ ਕੇ ਭਰਾਵਾਂ ਨੂੰ ਇਹ ਵਨ ਚੀਜ਼ ਵਿਖਾਣੀ ਲੈਣਾ ਲੈਣਾ ਮੌਕੇ ਤੇ ਆ ਕੇ ਨਾ ਆਪਣਾ ਚੈੱਕ ਆਊਟ ਕਰਕੇ ਲੈਣਾ ਅੱਲਾਹ ਪਾਕ ਕਰੇ ਦੀ ਜ਼ਿੰਦਗੀ ਆਮੀਨ ਮੈਂ ਦੁਆ ਕਰਦਾ ਹੈ ਬੱਚੀਆਂ ਹਿਫਰਾਂ ਜਿਹੜੀਆਂ ਨਾ ਪਾਕਿਸਤਾਨ ਦੀ ਜੰਮ ਪਲ ਹਕੀਕਤ ਵਾਲੀ ਗੱਲ ਹੈ ਮੈਂ ਕਹਿੰਦਾ ਕਿ ਬਾਹਰ ਦੀ ਗਾਂ ਨੂੰ ਮੁਕਾਬਲਾ ਕਰਦੀਆਂ ਕਿੰਨੇ ਦੀ ਹੈ ਭੈਣ ਠੀਕ ਸੋਹਣੀ ਗੱਲ ਸੁਣਾਈ ਜਾਨੀ ਭਾਈ ਗਾਂ ਥੋੜੀ ਜੀ ਹੈ ਕੱਚੀ ਨਹੀਂ ਨਹੀਂ ਰੇਟ ਲੇਡ ਲਾ ਦੇ ਐਂ ਨਾ ਕਰੀ ਹੁਣ ਪੂਰਾ ਸ਼ੌਕ ਕਰਾ ਕੇ ਤੇ ਫਿਰ ਤੂੰ ਬ੍ਰਾਹਮਣ ਦਾ ਦਿਲ ਤਰੋੜੇ ਐ ਨਹੀਂ ਰੁਕਣ ਦੇ ਦਿਲ ਨਹੀਂ ਤਰੋੜਨਾ ਜਾਨੀ ਭਾਈ ਜਿਤਨੀ ਕਿ ਪਿਆਰੀ ਵੈੜ ਹੈ ਨਾ ਸੋਹਣੀ ਜਿੰਨੇ ਪਿਆਰ ਨਾਲ ਮੈਂ ਖਰੀਦੀ ਹੈ ਵੱਛੀ ਮੇਰੀ ਕੇ ਪੂਰੇ 10 ਲੱਖ ਅੱਛਾ ਹਕੀਕਤ ਵਾਲੀ ਗੱਲ ਪੂਰੇ 10 ਲੱਖ ਅੱਜ ਕਿੰਨੇ ਦੀ ਜਿਸ ਮੇਰੇ ਭਰਾ ਨੂੰ ਚੰਗੀ ਲੱਗੀ ਨੋ ਔਰ ਯੈਸ 7.5 ਲੱਖ ਦੀ ਬੱਚੀ ਦੇ ਲੈਣੇ ਦੇਣੇ ਵਾਲੀ ਗੱਲ ਕੱਢ ਹੋਇਆ ਇੰਜ ਇੰਜ ਬੱਚੀ ਮੇਰੀ ਪੂਰਾ 10 ਲੱਖ ਦੀ ਦੋਤੋ ਜੀ ਅੱਜ ਦੀ ਡੇਟ ਚ ਮਾਸ਼ਾਅੱਲਾ 7.5 ਲੱਖ ਚ ਕਿਸੇ ਭਰਾ ਦੋਸਤ ਨੂੰ ਇਹ ਦਾਣਾ ਵੇ ਪਸੰਦ ਇਸ ਤੋਂ ਬਾਅਦ ਹੁਣ ਇੱਕ ਜੋੜਾ ਹੈ ਆਈ ਸਾਹਿਬ ਕੋਲ ਉਹ ਵੀ ਵਿਖਾਣਾ ਤੇ ਵੀਡੀਓ ਸਕੂਨ ਨਾਲ ਵੇਖਿਓ ਲਾਈਕ ਵੀ ਕਰੋ ਸ਼ੇਅਰ ਵੀ ਕਰੋ ਤੇ ਕਮੈਂਟ ਵੀ ਕਰੋ ਚਲਤੇ ਅਗਲੇ ਖੂਬਸੂਰਤ ਦਾਣੇ ਕੀ ਤਰ੍ਹਾਂ ਦੋਤੋ ਜੀ ਅੱਜ ਦੀ ਵੀਡੀਓ ਦਾ ਮਾਸ਼ਾਅੱਲਾ ਜੀ ਇੱਕ ਹੋਰ ਵੱਡਾ ਦਾਣਾ ਸਕਰੀਨ ਦੇ ਉੱਤੇ ਤੁਹਾਡੇ ਸਾਹਮਣੇ ਹਾਜੀ ਅਰਸ਼ਦ ਸਾਹਿਬ ਕੋਲ ਮਾਸ਼ਾਅੱਲਾ ਜੀ ਇਹ ਵੀ ਸਜਰੀ ਸੂਈ ਵੈੜ ਹੈ ਐਂ ਜਿਵੇਂ ਸਫਰ ਚਾਂਦੀਆਂ ਨੇ ਝੁਕੇ ਝੁਕੇ ਲਾ ਕੇ ਵੈੜ ਡਿਲੀਵਰ ਕਰ ਜਾਂਦੀ ਹੈ ਉਂਝ ਦੀ ਵੈੜ ਹੈ ਪਰ ਕੁਆਲਿਟੀ ਕੀ ਉਹ ਤੁਹਾਡੇ ਸਾਹਮਣੇ ਜੀ
ਚੰਗੀ ਹਾਈਟ ਵੇਟ ਹੈ ਹਾਈ ਸਾਹਿਬ ਜੀ ਜਾਨੀ ਭਾਈ ਇਹ ਬੱਚਾ ਸੂ ਬੱਚਾ ਬੱਚੀ ਬੱਚਾ ਬੱਚਾ ਸਜਰੀ ਸੂਈ ਹੈ ਜੀ ਜਾਨੀ ਭਾਈ ਬਿਲਕੁਲ ਤਾਜ਼ੀ ਅਨਾਜ ਰਵੀ ਆ ਰਹੀ ਹੈ 1 ਘੰਟਾ ਹੋ ਗਿਆ ਡਿਲੀਵਰ ਹੋਈ ਹੈ ਡਿਲੀਵਰ ਜੇਰ ਸ਼ੇਰ ਜੇਰ ਪਾਣੀ ਸਜੇ ਪਾਣੀ ਸੂ ਬਿਲਕੁਲ ਜੀ ਸ਼ਹਿਜ਼ਾਦਾ ਮਸਲਾ ਗੱਲ ਵੇਖੋ ਨਾ ਕਲੀਅਰ ਕਲੀਅਰ ਹੁੰਦੀ ਹੈ ਹਾਂਜੀ ਨੇ ਦੱਸਿਆ ਜੇਰ ਹਲ ਤੱਕ ਛੱਡਣੀ ਐਵੇਂ ਆਖਦੀ ਹੈ ਸੱਟ ਛੱਡੀ ਕੀ ਆਦਤ ਜਾਨੀ ਭਾਈ ਇੱਕ ਦਫਾ ਨਾ ਅਡਰ ਸਾਫ ਹੈ ਬਿਲਕੁਲ ਕੋਈ ਟੈਨਸ਼ਨ ਨਹੀਂ ਉਹ ਕੋਈ ਨਹੀਂ ਮਸਲਾ ਬ੍ਰਾਹਮਣ ਚੈੱਕ ਕਰਾਇਓ ਕਿ ਇਨਸ਼ਾਅੱਲਾ ਤਾਲਾ ਜਿਹੜਾ ਜੋੜਾ ਲੱਗ ਰਿਹਾ ਨਾ ਕਿ 40 ਕਿਲੋ ਦੀ ਬਰੀਡ ਤੇ ਬ੍ਰਾਹਮਣ ਫੋਕਸ ਹੋਇਆ ਤੇ ਕਮੈਂਟ ਦੇ ਵਿੱਚ ਮਾਸ਼ਾਅੱਲਾ ਨਾਮੀ ਗ੍ਰਾਮੀ ਜਾਨਵਰ ਨਾਮੀ ਗ੍ਰਾਮੀ ਜਾਨਵਰ ਐ ਲਿਖਾ ਦੇ ਇੱਕ ਵਾਰੀ ਸ਼ੇਅਰ ਬਾਈ ਫੇਰ ਦੋਤੋ ਜੀ ਨਾਮੀ ਗ੍ਰਾਮੀ ਜੋੜਾ ਲੱਗਣ ਲੱਗਾ ਜੀ ਅੱਜ ਆਦਾ ਕਿ ਇਨਸ਼ਾਅੱਲਾ ਤਾਲਾ ਵਹਿਣਾ ਦੁੱਧ ਕਰਕੇ ਵੀ ਦੱਸਣ ਔਰ ਜਿਹੜੇ ਮੇਰੇ ਭਰਾ ਨੂੰ ਡਾਊਟ ਹੈ ਕਿ ਅਸੀਂ ਚੁਆਈ ਕਰਨੀ ਹੈ ਯਾਰ ਖੁੱਲਾ ਖੁੱਲੀ ਆਫਰ ਹੁੰਦੀ ਹੈ ਸਾਡੇ ਚੈਨਲ ਦੇ ਉੱਤੇ ਅਸੀਂ ਅਲਹਮਦੁਲਿਲਾ ਬ੍ਰਾਹਮਣ ਨੂੰ ਪਹਿਲੇ ਗੱਲ ਕਰਨੇ ਆ ਬਿਸ਼ੱਕ ਮੌਕੇ ਤੇ ਆਓ ਚੈੱਕ ਆਊਟ ਕਰੋ ਤਸੱਲੀ ਕਰੋ ਥਣਾ ਨੂੰ ਪਾਸ ਕਰੋ ਆਪਣੀਆਂ ਕਿਤੇ ਚੁਆਈਆਂ ਕਰੋ ਫਿਰ ਲੈ ਕੇ ਜਾਓ ਸਾਡਾ ਮਕਸਦ ਹੈ ਜਾਨਵਰ ਵਿਖਾਉਣਾ ਡਿਟੇਲ ਬਕੋਲ ਮਾਲਕ ਦੇ ਤੁਹਾਡੇ ਤੱਕ ਪਹੁੰਚਾਉਣਾ ਇਸ ਦੇ ਨਾਲ ਮਾਸ਼ਾਅੱਲਾ ਇਹ ਸੂਈ ਵੈੜ ਦੇ ਨਾਲ ਇੱਕ ਜਿਹੜੀ ਗੱਬਣ ਵੈੜ ਆ ਰਹੀ ਹੈ ਫੈਸਲ ਬਾਈ ਟਰਾਲ ਹੈ ਯਾਰ ਥੋੜਾ ਜਿਹਾ ਮਾਸ਼ਾਅੱਲਾ ਉਹ ਵੀ ਤੁਹਾਨੂੰ ਵਿਖਾਣੇ ਆ ਤਾਂ ਜ਼ਰੂਰ ਰਾਜੀ ਨੂੰ ਫਿਰ ਦੱਸਿਓ ਇੰਜ ਲਿਆ ਕੇ ਇੱਕ ਵਾਰੀ ਪੂਰਾ ਸ਼ੌਕ ਕਰਾ ਲੈਣਾ ਆਈ ਸਾਹਿਬ ਇਹਨੇ ਫਿਰ ਮੌਕਾ ਨਹੀਂ ਦੇਣਾ ਜਿਹੜੀ ਵੱਡੀ ਵੈੜ ਆ ਰਹੀ ਨਾ ਫਿਰ ਇੰਜ ਫਿਰ ਕੇ ਮੌਕਾ ਨਹੀਂ ਦੇਣਾ ਫਿਰ ਪੂਰਾ ਮੌਕਾ ਵਿਖਾ ਲੈਣਾ ਇਹ ਐ ਚੈੱਕ ਮਾਸ਼ਾਅੱਲਾ ਆਈ ਸਾਹਿਬ ਟੁਰਦੀ ਮੁਸ਼ਕਲ ਪਈ ਏ ਲਿਬਾਸ ਲੈ ਕੇ ਜੀ ਭਾਈ ਅੱਲਾ ਪਾਕ ਕੇ ਜ਼ਿੰਦਗੀ ਕਰੇ ਆਮੀਨ ਮਾਸ਼ਾਅੱਲਾ ਪੂਰਾ ਸਬਬ ਦੇ ਕੋਈ ਲੋ ਸ਼ੋ ਨਹੀਂ ਰਬੜ ਆ ਰਹੇ ਬਿਲਕੁਲ ਆ ਭਾਈ ਲੈ ਨਾ ਹੋਵੇ ਲੋ ਭਾਈ ਆਈ ਫੇਸ ਫੇਰ ਖੇਚ ਕੇ ਵਿਖਾਈ ਜਾਨੀ ਭਾਈ ਆ ਵੇਖੋ ਜੀ ਰਬੜਾ ਰੁਪਈਏ ਕੋਈ ਲੋਵਾ ਨਹੀਂ ਆ ਫਿਰ ਇਹ ਨਾ ਸਮਝਣ ਕਿ ਲੋਵਾ ਪਾਈਏ ਸੀ ਤੇ ਗਾਂਜ ਮਾਸ਼ਾਅੱਲਾ ਮੋਠ ਵਾਲੇ ਗੁੱਲੇ ਲੱਗੇ ਚਵਾ ਕੋਨੇ ਤੇ ਕਾਲੇ ਕਾਲੇ ਗੁੱਲੇ ਹੁਣ ਕਿਹੜੀ ਬਰੀਡ ਦੀ ਨਿਸ਼ਾਨੀ ਹੈ ਜਾਨੀ ਭਾਈ ਇਹਦੇ ਵਿੱਚ ਥੋੜਾ ਜਿਹਾ ਗਰਲੈਂਡੋ ਦਾ ਕਰਾਸ ਹੈ ਠੀਕ ਹੈ ਨਾਲ ਜਰਸੀ ਫ੍ਰੀਜ਼ੀਅਨ ਵੀ ਜੋੜਾ ਬਰਾਬਰ ਕਰੀ ਠੀਕ ਹੈ ਜਰਸੀ ਫ੍ਰੀਜ਼ੀਅਨ ਗਰਲੈਂਡੋ ਵਿਦ ਗਰਲੈਂਡੋ ਤੇ ਸੋਹਣਾ ਮਸ਼ਲਾ ਜੀ ਲਿਬਾਸ ਲੈ ਕੇ ਇਨਸ਼ਾਅੱਲਾ ਤਾਲਾ ਜਾਨੀ ਭਾਈ ਮੈਨੂੰ ਉਮੀਦ ਹੈ ਕਿ ਜਿਸ ਭਰਾ ਦੇ ਘਰ ਵਿੱਚ ਜੋੜਾ ਗਿਆ ਨਾ ਜਿਹਦੇ ਫਾਰਮ ਦੇ ਵਿੱਚ ਵੀ ਗਿਆ ਜ਼ਿਆਦਾ ਮੈਂ ਹਵ ਨਾ ਬਣ ਦਾ ਉਮੀਦ ਹੈ ਪਰ ਦੋ ਗਾਵਾਂ ਚਾਰ ਦਾ ਮੁਕਾਬਲਾ ਕਰ ਸਕਦਾ ਵੇਖ ਕਰਨ ਵਾਲੀ ਆ ਮੈਂ ਹਿਸਾਬ ਕਰਨ ਵਾਲੀ ਆ ਮਾਸ਼ਾਅੱਲਾ ਵੇਖੋ ਨਾ ਸ਼ੌਕ ਸ਼ੌਕ ਜਾਨੀ ਭਾਈ ਪਤਾ ਕੀ ਗੱਲ ਹੈ ਗਾਂ ਦੀ ਪੁੱਠ ਤੋਂ ਲੈ ਕੇ ਬੁੱਥੀ ਤੱਕ ਗਾਂ ਦੱਸ ਛੱਡਦੀ ਏ ਗਾਂ ਦਾ ਪੁੱਠਾ ਜਾਂ ਕੁਆਲਿਟੀ ਜਾਂ ਕਮਰ ਜਿਹੜੀ ਹੈ ਨਾ ਉਹ ਕੀ ਹੈ ਜਾਂ ਬਾਡੀ ਸਕੋਰ ਲੈਗ ਸਕੋਰ ਗਾਂ ਦਾ ਪਤਾ ਚੱਲ ਜਾਂਦਾ ਹੈ ਤੋੜੋ ਜੀ ਕੱਢੋ ਦੁੱਧ ਦੇਣ ਵਾਲੀ ਬਰੀਡ ਏ ਜਾਂ ਆਮ ਜੀ ਬਰੀਡ ਏ ਕੱਢੋ ਜੀ ਐਂਦੇ ਕੱਢੋ ਪਰੇ ਨੂੰ ਕੱਢ ਇੱਕ ਵਾਰੀ 200 ਜੀ ਇੱਕ ਗਰਲੈਂਡੋ ਟਚਿੰਗ ਦੇ ਨਾਲ ਜੇ ਮਾਸ਼ਾਅੱਲਾ ਜਰਸੀ ਫ੍ਰੀਜ਼ੀਅਨ ਪਲੱਸ ਗਰਲੈਂਡੋ ਇੱਕ ਮਾਸ਼ਾਅੱਲਾ ਜੀ ਫ੍ਰੀਜ਼ੀਅਨ ਪਲੱਸ ਚੋਲਿਸਤਾਨੀ ਦੋਵੇਂ ਵੈੜਾ ਤੁਹਾਡੇ ਸਾਹਮਣੇ ਨੇ ਵੱਡੇ ਜਾਨਵਰ ਨੇ ਕੋਈ ਛੋਟੀਆਂ ਵੈੜਾ ਨਹੀਂ ਔਰ ਇਹ ਜੋੜਾ ਜੇ ਹੁਣ ਇਹ ਜੋੜਾ ਜਾਣਾ ਨਸੀਬਾਂ ਲਿਆ ਭਰਾਵਾਂ ਦੇ ਕੋਲ ਮੈਂ ਪਹਿਲੇ ਦੱਸ ਰਿਹਾ ਉਹਨਾਂ ਭਰਾਵਾਂ ਦੇ ਕੋਲ ਜਿਹੜੇ ਮਾਸ਼ਾਅੱਲਾ ਜੀ ਸ਼ੌਕ ਨਾਲ ਮੰਗਦੇ ਨੇ ਸ਼ੌਕ ਨਾਲ ਲੈਣਾ ਚਾਹੁੰਦੇ ਨੇ ਇਹ ਇੱਥੇ ਇੱਕ ਵਾਰੀ ਦੇਖੋ ਜੀ ਵੱਡੇ ਜਾਨਵਰ ਇਸ ਲਈ ਮੈਂ ਤੁਹਾਨੂੰ ਕਹਿਣਾ ਕਿ ਮੌਕੇ ਤੇ ਆਓ ਜਿਹੜਾ ਭਰਾ ਟੋਰ ਰਿਹਾ ਉਹਦੇ ਨਾਲ ਵੈੜ ਵੇਖੋ ਇਹ ਵੀ ਵੈੜ ਜਿਹੜਾ ਭਰਾ ਟੋਰ ਰਿਹਾ ਉਹਦੇ ਨਾਲ ਵੇਖੋ ਬਿਸ਼ੱਕ ਮੌਕੇ ਤੇ ਆਓ ਖੁੱਲੀਆਂ ਚੈਲੰਜ ਨੇ ਖੁੱਲੀਆਂ ਤਸੱਲੀਆਂ ਨੇ ਹਾਜੀ ਸਾਹਿਬ ਜੀ ਜਾਨੀ ਜੋੜੇ ਦਾ ਰੇਟ ਕਰਨਾ ਬਿਲਕੁਲ ਰੇਟ ਕਰਾਂ ਇਹ ਜ਼ਿੰਦਾਬਾਦ ਜਾਨੀ ਭਾਈ ਪਤਾ ਕੀ ਗੱਲ ਜਦੋਂ ਜਾਨਵਰ ਤਿਆਰ ਹੋ ਜਾਂਦਾ ਹੈ ਜਾਂ ਡਰਾਈਵਰ ਹੋ ਜਾਂਦਾ ਹੈ ਉਹਦਾ ਰੇਟ ਛੁਪਾਉਣਾ ਇਤਨਾ ਕੋਈ ਸਾਡੇ ਨਾਲ ਮਸਲਾ ਨਹੀਂ ਹੁੰਦਾ ਠੀਕ ਹੈ ਵੀ ਜਾਨਵਰ ਐਸੇ ਹੁੰਦੇ ਨੇ ਕੱਚੇ ਹੁੰਦੇ ਹੁੰਦੀਆਂ ਨੇ ਬਰਾਵਾਂ ਦੀਆਂ ਸਾਡੀਆਂ ਮਜਬੂਰੀਆਂ ਹੁੰਦੀਆਂ ਨੇ ਰੇਟ ਨਾ ਆ ਕੱਚੀਆਂ ਗਾਵਾਂ ਫਿਰ ਉਹ ਤਿਆਰ ਹੋ ਜਾਵਨ ਫਿਰ ਹੋਰ ਸਾ ਹੁਣ ਜਾਨੀ ਭਾਈ ਕਿ ਰੇਟ ਨਾ ਲਾਈਏ ਨਾ ਰੇਟ ਥੋੜਾ ਜਿਹਾ ਗੋਲ ਰੱਖ ਲਵੀਏ ਤੇ ਸਾਡਾ ਵੀ ਫਾਇਦਾ ਹੋ ਜਾਂਦਾ ਬਰਾਵਾਂ ਦਾ ਵੀ ਫਾਇਦਾ ਹਾਂ ਸਮਝ ਆ ਰਹੀ ਹੈ ਫਾਇਦਾ ਹੋ ਜਾ ਗੱਲ ਕਰੋ ਆਈ ਸਾਹਿਬ ਜੋੜਾ ਕਿੰਨੇ ਦਾ ਜਾਨੀ ਭਾਈ ਜੋੜਾ ਤੇ ਮੇਰੇ ਮਾਰਕੀਟ ਦੇ ਲਿਹਾਜ਼ ਨਾਲ 18 ਲੱਖ ਦਾ 9 ਲੱਖ ਰੁਪਏ ਦੀ ਕੱਲੀ ਗਾਂ ਅੱਜ ਕਿੰਨੇ ਦੀਆਂ ਨੇ ਉਹ ਤੇ ਹੋਣਗੀਆਂ ਮਾਸ਼ਾਅੱਲਾ ਤੇਰੇ ਹਿਸਾਬ ਚ 18 9 ਲੱਖ ਦੀਆਂ ਅੱਜ ਬ੍ਰਾਹਮਣ ਲਈ ਜੋੜਾ ਕਿੰਨੇ ਦਾ ਅੱਜ ਦੀ ਡੇਟ ਚ ਜਾਨੀ ਭਾਈ ਤੂੰ ਤਾਂ ਕਹਿੰਦਾ ਪਿਆ ਨਾ ਕਿ ਅੱਜ ਦੀ ਡੇਟ ਚ ਇੱਕ ਦਫਾ ਕੈਮਰਾ ਲੈ ਨਹੀਂ ਕਿ ਗਰਲੈਂਡੋ ਜਿਹੜੀ ਹੈ ਨਾ ਇਹ 10 ਲੱਖ ਦੀ ਹੋਈ ਤੇ ਫਿਰ ਇਹਦਾ ਮੈਂ ਰੇਟ ਲਾ ਦੇਣਾ ਅਜਾ 10 ਤੋਂ ਲੱਖ ਤੋਂ ਘੱਟ ਹੋਈ ਨਾ ਤੇ ਫਿਰ ਭਾਈਆਂ ਕਮੈਂਟ ਚ ਲਿਖਣਾ ਅਜਾ ਜੀ ਦੋਵੇਂ ਇੱਕ ਤੋਂ ਬਾਅਦ ਅਗਰ ਇਹ ਜੋੜਾ ਜਿਹੜਾ ਹੈ ਨਾ ਕਿ ਇਸ ਜੋੜੇ ਦੀ ਬਰੀਡ ਤੇ ਫੋਕਸ ਨਾ ਹੋਵੇ ਕਿ ਦੁੱਧ 35-35 ਕਿਲੋ ਗਾਵਾਂ ਕਰਨ ਵਾਲੀਆਂ ਨੇ ਤੇ ਫਿਰ ਮੈਂ ਭਾਈਆਂ ਕੋਲ ਮਦਦ ਕਰ ਸ਼ਹਿਜ਼ਾਦੀਆਂ ਕਿੰਨੀਆਂ ਲੀਆਂ ਨੇ ਫਾਈਨਲ ਗੱਲ ਇੱਕੋ ਜੋੜਾ ਕੱਢੋ ਯਾਰ ਜੋੜਾ ਕੱਢੋ ਬਾਹਰ ਜੋੜਾ ਕੱਢੋ ਮਰ ਗਏ ਨੇ ਕੋਈ ਅੱਛਾ ਕਰ ਬਿਸਮਿਲ੍ਲਾ ਗਾਵਾਂ ਦਾ ਜੋੜਾ ਮਾਰਕੀਟ ਦੇ ਲਿਹਾਜ਼ ਨਾਲ ਪੂਰੇ 18 ਲੱਖ ਦਾ ਅੱਛਾ ਜਿਸ ਬ੍ਰਾਂ ਚੰਗਾ ਲੱਗਾ ਨੋ ਔਰ ਯੈਸ ਪੂਰੇ 15 ਲੱਖ ਦਾ ਪੂਰੇ 15 ਹੁਣ ਆਇਆ ਨਾ ਜਾ ਤੇ ਵੇਖੋ ਜੀ ਮਾਸ਼ਾਅੱਲਾ ਬੜਾ ਫਾਇਦਾ 9 ਲੱਖ ਦੀ ਹੋਈ ਤੇ ਫਿਰ ਭਾਈ ਦੋ ਤੋਂ ਜੀ ਅੱਜ ਤੁਹਾਡੇ ਸਾਹਮਣੇ ਮਾਸ਼ਾਅੱਲਾ ਜੀ 15 ਲੱਖ ਦਾ ਜੋੜਾ ਲੱਗ ਗਿਆ 15 ਲਾਇਆ ਜੀ 15 ਲੱਖ ਸਾਡੇ 7.5 ਦੇ ਵਿੱਚ ਮਾਸ਼ਾਅੱਲਾ ਜੀ ਔਰ ਐਰ ਬਰੀਡਾਂ ਐ ਪ੍ਰਿੰਟਡ ਵਛੀਆਂ ਰੋਜ਼ ਨਹੀਂ ਜੇ ਲੱਭਦੀਆਂ ਇਹਨੂੰ ਕਹਿੰਦੇ ਜੀ ਹਾਜੀ ਅਰਸ਼ਦ ਇਕਬਾਲ ਸਾਹਿਬ ਹੱਕ ਬਾਉ ਡੇਰੀ ਫਾਰਮ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਚ ਦੱਸਣਾ ਰਾਜੀ ਨੇ ਰੇਟ ਵੀ ਲਾਇਆ ਇਹ ਨਹੀਂ ਕੀਤਾ ਕਿ ਰੇਟ ਲੁਕਾਇਆ ਕਿਉਂਕਿ ਤਾਜ਼ੀਆਂ ਇੱਕ ਸੂ ਗਈ ਹੈ ਇੱਕ ਮਾਸ਼ਾਅੱਲਾ ਜੀ ਬਿਲਕੁਲ ਅੱਜ ਕੱਲ੍ਹ ਚ ਤਿਆਰ ਹੈ ਹਾਂ ਇਹ ਹੀ 10 ਦਿਨ 15 ਕੱਚੀਆਂ ਹੁੰਦੀਆਂ ਫਿਰ ਹੋਰ ਹਿਸਾਬ
ਕਿਹਾ ਸੀ ਕਿ ਚਲੋ ਹੁਣ ਕੱਚੀਆਂ ਨੇ ਤਿਆਰ ਹੋ ਲਵਨ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਥੋੜਾ ਜਿਹਾ ਨਾ ਇਹ ਜੋੜੇ ਦਾ ਸ਼ੌਕ ਕਰਾਈ ਯਾਰ ਥੋੜਾ ਜਿਹਾ ਅੱਜਾ ਜੀ ਤੋਰੀ ਯਾਰ ਤੋਰੀ ਚੱਲ ਤੋਰੀ ਹਾਈ ਸਾਹਿਬ ਬਾਦਨ ਜੀ ਇੱਕ ਵਾਰ ਸ਼ੌਕ ਕਰਾ ਦਿਓ ਲਾਈਕ ਸ਼ੇਅਰ ਕਮੈਂਟ ਤੁਸੀਂ ਕਰਨਾ ਤੇ ਬਰੀਡ ਤੇ ਫੋਕਸ ਕਰਨਾ ਜੇ ਤੇ ਇਨਸ਼ਾਅੱਲਾ ਐਂ ਦੇ ਹੀਰੇ ਰੋਜ਼ ਰੋਜ਼ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਅੱਛੀ ਤੋਂ ਅੱਛੀ ਲੈ ਕੇ ਆਵੀਏ ਹਾਈ ਸਾਹਿਬ ਮੇਰੀ ਤੇ ਦੁਆ ਹੈ ਬਾ ਅੱਲਾ ਪਾਕ ਇਸ ਗਾਨ ਦੇ ਦੇ ਬੱਚੀ ਮਾਸ਼ਾ ਉਹ ਤਾਂ ਫਿਰ ਨਸੀ ਅੱਲਾ ਪਾਕ ਦਾ ਨਸੀਬ ਦੀਏ ਹਕੀਕਤ ਵਾਲੀ ਗੱਲ ਜਾਨੀ ਭਾਈ ਨਾ ਬੜੀ ਦਿਲ ਨੂੰ ਗਾਨ ਲੱਗੀ ਏ ਮੈਂ ਕਹਿੰਦਾ ਕਿ ਜੋੜਾ ਜਿਹੜਾ ਹੈ ਨਾ ਭਾਈਆਂ ਦਾ ਕੋਲ ਗਿਆ ਨਾ ਤੇ ਭਾਈਆਂ ਦਿਲ ਖੁਸ਼ ਹੋ ਸੇ ਪਾਕਿਸਤਾਨ ਜ਼ਿੰਦਾਬਾਦ।